ਕਹਿੰਦੇ ਮਲੋਟ ਸਟੂਡੀਓਜ਼ ਤੋਂ ਮਿੰਟੂ ਗੁਰੂ ਸਰੀਆ ਜੀ। ਮਿੰਟੂ ਜੀ ਨਿੱਘੀ ਜੀ ਆਇਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸ਼ੁਕਰੀਆ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਸਾਡੇ ਅੱਜ ਦੇ ਪ੍ਰੋਗਰਾਮ ਖਬਰ ਤੇ ਨਜ਼ਰ ਨੂੰ ਸਪਾਂਸਰ ਕਰਦੇ ਨੇ ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ, ਜਿਨ੍ਹਾਂ ਦੇ ਕੋਲੋਂ ਤੁਸੀਂ ਹਰ ਇੱਕ ਤਰੀਕੇ ਦੀ ਇੰਸ਼ੋਰੈਂਸ ਕਰਵਾ ਸਕਦੇ ਹੋ। ਪੂਰੇ ਅਮਰੀਕਾ ਭਰ ਦੇ ਵਿੱਚ ਇੰਸ਼ੋਰੈਂਸ ਕਰਦੇ ਨੇ। ਇੰਸ਼ੋਰੈਂਸ ਬਾਰੇ ਪਤਾ ਕਰਨ ਲਈ ਕਾਲ ਕਰੋ ਨੰਬਰ 408-272-2500 ਦੇ ਉੱਤੇ। ਲਾਈਫ ਇੰਸ਼ੋਰੈਂਸ, ਕਮਰਸ਼ੀਅਲ ਇੰਸ਼ੋਰੈਂਸ, ਵਰਕਰ ਇੰਸ਼ੋਰੈਂਸ ਦੇ ਲਈ, ਅਤੇ ਨਾਲ ਹੀ ਸੰਤੋਖ ਸਿੰਘ, ਪਰਮਜੀਤ ਕੌਰ ਬਾਸੀ, ਫਰੀਮਾਂਟ, ਮਨਜੀਤ ਸਿੰਘ, ਨਰਿੰਦਰ ਕੌਰ, ਕੁਲਾਰ, ਕਲੋਵਿਸ, ਬਿੰਦਰ ਧਾਲੀਵਾਲ, ਬੇਕਰਸਫੀਲਡ, ਅਮਰਜੀਤ ਸਿੰਘ, ਸਟਾਕਟਨ, ਕਰਨੈਲ ਸਿੰਘ, ਰੰਧਾਵਾ, ਸੈਕਰਾਮੈਂਟੋ, ਸਤਨਾਮ ਸਿੰਘ, ਗੁਰਵਿੰਦਰ ਸਿੰਘ, ਯੂਬਾ ਸਿਟੀ, ਬੀਸਲਾ ਪਰਿਵਾਰ, ਫਰੈਜ਼ਨੋ, ਅਤੇ ਕੋਸਟ ਹੰਡਾਈ ਟ੍ਰੇਲਰ ਡੀਲਰਸ਼ਿਪ ਵਾਲੇ, ਜਿਨ੍ਹਾਂ ਦੇ ਕੋਲੋਂ ਤੁਸੀਂ ਹੰਡਾਈ ਦੇ ਅਤੇ ਹੋਰ ਮੇਕ ਐਂਡ ਮਾਡਲਸ ਦੇ ਤੁਸੀਂ ਡਰਾਈਵ ਐਂਡ ਰੀਫਰ ਟ੍ਰੇਲਰਸ ਜਿਹੜੇ ਆ ਉਹ ਖਰੀਦ ਸਕਦੇ ਹੋ। ਇਸ ਦੇ ਬਾਰੇ ਜਾਣਕਾਰੀ ਲਈ ਇਹਨਾਂ ਨੂੰ ਕਾਲ ਕਰੋ 909-786-8008 ਦੇ ਉੱਤੇ। ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇਕਰ ਤੁਸੀਂ ਜਾਂ ਕੋਈ ਹੋਰ ਕਾਰੋਬਾਰ ਇਸ ਪ੍ਰੋਗਰਾਮ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ, ਸੰਪਰਕ ਕਰੋ 408-7276-98 ਦੇ ਉੱਤੇ। ਅਤੇ ਆਓ ਆਪਣੇ ਅੱਜ ਦੇ ਪ੍ਰੋਗਰਾਮ ਦੀ ਜਿਹੜੀ ਸ਼ੁਰੂਆਤ ਕਰਦੇ ਹਾਂ, ਪਹਿਲੇ ਖਬਰ 'ਤੇ ਨਜ਼ਰ ਮਾਰੀਏ ਤਾਂ ਕਹਿੰਦੇ ਕਪਿਲ ਸਿੱਬਲ ਵੱਲੋਂ ਪ੍ਰੈਸ ਕਾਨਫਰੰਸ ਦੌਰਾਨ ਕੀਤੇ ਗਏ ਵੱਡੇ ਖੁਲਾਸੇ। ਦੇਖੋ, ਜਿਹੜੇ ਖੁਲਾਸੇ ਕੀਤੇ ਗਏ ਆ, ਇਹ ਦੱਸਿਆ ਗਿਆ ਕਿ ਨੋਟਬੰਦੀ ਹੈ ਜਿਹੜਾ ਹੁਣ ਤੱਕ ਦਾ ਸਭ ਤੋਂ ਵੱਡਾ ਘੁਟਾਲਾ ਵਾ। ਇਹ ਸ਼ਬਦ ਕਪਿਲ ਸਿੱਬਲ ਲਗਾਤਾਰ ਉਦੋਂ ਤੋਂ ਹੀ ਇਸਤੇਮਾਲ ਕਰਦੇ ਆ ਰਹੇ ਆ ਜਦੋਂ ਤੋਂ ਨੋਟਬੰਦੀ ਨੇ ਆਪਣੇ ਰੰਗ ਵਿਖਾਉਣੇ ਸ਼ੁਰੂ ਕੀਤੇ ਸੀਗੇ ਜੀ। ਤਾਂ ਇਹਨਾਂ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਆ ਉਹਦੇ ਵਿੱਚ ਖਾਸ ਤੌਰ ਤੇ ਇੱਕ ਬਹੁਤ ਵੱਡਾ ਖੁਲਾਸਾ ਕੀਤਾ ਕਿ ਤਕਰੀਬਨ 3,00,000 ਕਰੋੜ ਰੁਪਈਏ ਦੀ ਨਕਲੀ ਕਰੰਸੀ ਛਾਪੀ ਗਈ ਸੀਗੀ RBI ਦੇ ਰਾਹੀਂ ਜੀ। ਤੋਂ ਰਿਜ਼ਰਵ ਬੈਂਕ ਆਫ ਇੰਡੀਆ ਦੇ ਰਾਹੀਂ 3,00,000 ਕਰੋੜ ਰੁਪਈਏ ਦੀ ਨਕਲੀ ਕਰੰਸੀ ਛਾਪੀ ਗਈ ਉਹਨਾਂ ਦਿਨਾਂ ਦੇ ਵਿੱਚ। ਔਰ ਇਹਦੇ ਚ ਉਹਨਾਂ ਨੇ ਨਾਂ ਲਿਆ ਜਿਹੜੇ ਭਾਜਪਾ ਦੇ ਕੌਮੀ ਪ੍ਰਧਾਨ ਆ ਅਮਿਤ ਸ਼ਾਹ, ਫਿਰ ਜੈ ਸ਼ਾਹ, ਤੇ ਗੁਜਰਾਤ ਦੇ ਉਪ ਮੁੱਖ ਮੰਤਰੀ ਨਿਤਿਨ ਪਟੇਲ ਦਾ। ਇਸ ਤੋਂ ਇਲਾਵਾ ਕੁਛ ਬੈਂਕਾਂ ਦਾ ਵੀ ਜ਼ਿਕਰ ਕੀਤਾ ਗਿਆ ਔਰ ਇੱਕ ਖਾਸ ਤੌਰ ਤੇ ਵਿਸ਼ੇਸ਼ ਬੈਂਕ ਹੈ ਜਿਹੜਾ ਬੈਂਕ ਵਿਸ਼ੇਸ਼ ਹੈ ਉਹਦੇ ਮੈਨੇਜਰ ਦਾ ਨਾਮ ਲਿਆ ਗਿਆ, ਬਾਈ ਨੇਮ ਉਹਦੇ ਤੇ ਦੋਸ਼ ਲਾਇਆ ਗਿਆ ਜੀ। ਸੋ ਇਹ ਇੱਕ ਬਹੁਤ ਮੈਂ ਕਹੂੰਗਾ ਕਿ ਧਾਕੜ ਖੁਲਾਸਾ ਜਿਹੜਾ ਵਿਰੋਧੀ ਧਿਰ ਨੇ ਵੋਟਾਂ ਦੇ ਵਿੱਚ ਕਰ ਦਿੱਤਾ। ਤਾਂ ਉਹਨਾਂ ਨੇ ਫੁਟੇਜ ਵਗੈਰਾ ਵੀ ਹੈ ਜਿਹੜੀ ਉਹ ਅੱਜ ਲਿਆਂਦੀ ਸੀਗੀ ਨਾਲ, ਸਾਰਾ ਕੁਛ ਦਿਖਾਇਆ ਜਿੱਥੇ ਸਾਰੀਆਂ ਚੀਜ਼ਾਂ ਨਿਕਲੀਆਂ ਨੇ। ਹੁਣ ਇਹਦੀ ਪ੍ਰਮਾਣਤਾ ਕੀ ਆ, ਭਰੋਸੇਯੋਗਤਾ ਕੀ ਆ, ਉਹ ਬਾਅਦ ਦੀ ਗੱਲ ਆ। ਪਰ ਕਪਿਲ ਸਿੱਬਲ ਵਰਗਾ ਬੰਦਾ ਜਿਹੜਾ ਮੇਰੇ ਖਿਆਲ ਨਾਲ ਜਿਹੜਾ ਦੇਸ਼ ਦੇ ਚੋਟੀ ਦੇ ਵਕੀਲਾਂ ਚੋਂ ਆ ਉਹ ਕੱਚੀ ਗੱਲ ਨਹੀਂ ਕਰ ਸਕਦਾ, ਕੱਚੀ ਗੱਲ ਨਹੀਂ ਕਰ ਸਕਦਾ ਕਿਉਂਕਿ ਉਹਨੂੰ ਪਤਾ ਜੇ ਮੈਂ ਘਿਰ ਗਿਆ ਤੇ ਉਹ ਜਿਹੜਾ ਵਕਾਲਤ ਦੇ ਵਿੱਚ ਇੱਕ ਨਾਮ ਆ, ਨਾਮਦਾਰ ਬੰਦੇ ਦਾ ਨਾਮ ਜਿਹੜਾ ਖਰਾਬ ਹੋ ਜਾਣਾ ਉਹ ਪੇਸ਼ੇ ਦੇ ਵਿੱਚ ਉਹਨੂੰ ਬਹੁਤ ਪਿੱਛਾ ਤੱਕ ਦਿੰਦਾ। ਤਾਂ ਕਪਿਲ ਸਿੱਬਲ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਉਹਦੇ ਤੇ ਹਾਲੇ ਤੱਕ ਕੋਈ ਰਿਐਕਸ਼ਨ ਭਾਰਤੀ ਜਨਤਾ ਪਾਰਟੀ ਵੱਲੋਂ ਨਹੀਂ ਆਇਆ। ਪਰ ਹੋਇਆ ਕੀ ਆ ਕਿ ਜਦੋਂ ਇਹ ਪ੍ਰੈਸ ਕਾਨਫਰੰਸ ਚੱਲੀ ਕਿਸੇ ਵੀ ਟੈਲੀਵਿਜ਼ਨ ਚੈਨਲ ਨੇ ਇਹਨੂੰ ਲਾਈਵ ਨਹੀਂ ਦਿਖਾਇਆ। ਜਿਵੇਂ ਹੀ ਉਹਨਾਂ ਨੇ ਪੋਤੜੇ ਖੋਲਣੇ ਸ਼ੁਰੂ ਕੀਤੇ ਇੱਕ ਟੈਲੀਵਿਜ਼ਨ ਚੈਨਲ ਨੇ ਜ਼ੁਰਤ ਕੀਤੀ, ਪਰ ਜਿਵੇਂ ਹੀ ਬਾਜ ਜਾਵੇ ਉਧਰ ਲੱਗੇ ਉਹਨਾਂ ਨੇ ਵੀ ਨਾਲ ਦੀ ਨਾਲ ਸ਼ਟਰ ਸੁੱਟ ਦਿੱਤਾ। ਸੋ ਇੱਥੋਂ ਲੱਗਦਾ ਕਿ ਤਾਰਾਂ ਕਿਤੇ ਨਾ ਕਿਤੇ ਖੜਕੀਆਂ। ਸੋ ਇਹ ਕਿੰਨਾ ਕੁ ਸੱਚ ਆ ਕਿੰਨਾ ਕੁ ਝੂਠ ਆ ਇਹ ਤੇ ਬਾਅਦ ਦੀ ਗੱਲ ਆ, ਪਰ ਖੁਲਾਸੇ ਨੇ ਇੱਕ ਵਾਰੀ ਰਾਜਨੀਤੀ ਦੇ ਅੰਦਰ ਹਲਚਲ ਜ਼ਰੂਰ ਪੈਦਾ ਕੀਤੀ ਆ। ਜੀ ਜੀ ਬਿਲਕੁਲ। ਤੇ ਜਿੱਦਾਂ ਤੁਸੀਂ ਦੱਸ ਰਹੇ ਹੋ ਵੀ ਅਜੇ ਭਾਜਪਾ ਵੱਲੋਂ ਕੋਈ ਪ੍ਰਤੀਕਰਨ ਆਇਆ ਨਹੀਂ ਆ, ਤੇ ਇਸ ਨੂੰ ਕਿਸ ਤਰੀਕੇ ਦੇ ਨਾਲ ਲੋਕ ਦੇਖ ਰਹੇ ਨੇ? ਦੇਖੋ, ਮੈਂ ਤੁਹਾਨੂੰ ਜਿਵੇਂ ਦੱਸਿਆ ਕਿ ਮੀਡੀਆ ਦੇ ਵਿੱਚ ਇਹ ਗੱਲ ਗਈਓ ਹੀ ਨਹੀਂ। ਤੁਸੀਂ ਹੁਣ ਗੂਗਲ ਤੇ ਵੀ ਸਰਚ ਮਾਰ ਲਓ, ਤੁਹਾਡੇ ਕੋਲ ਹੋਣਾ ਇੰਟਰਨੈਟ, ਤੁਸੀਂ ਗੂਗਲ ਤੇ ਸਰਚ ਮਾਰ ਲਓ, ਤੁਹਾਨੂੰ ਗੂਗਲ ਤੇ ਵੀ ਇਸ ਪ੍ਰੈਸ ਕਾਨਫਰੰਸ ਦਾ ਲਿੰਕ ਨਹੀਂ ਲੱਭੇਗਾ। ਔਰ ਮੈਂ ਬਹੁਤ ਖੋਜ ਕੀਤੀ, ਅਖੀਰ ਦੇ ਵਿੱਚ ਅਜੀਤ ਨਿਊਜ਼ ਪੋਰਟਲ ਤੇ ਉਸ ਪ੍ਰੈਸ ਕਾਨਫਰੰਸ ਦਾ ਲਿੰਕ ਪਿਆ ਜਿਹਦੇ ਸਿਰਫ 84 ਵਿਊਰ ਸੀਗੇ। ਮੈਂ ਹੁਣ ਤੋਂ ਅੱਧਾ ਘੰਟਾ ਪਹਿਲਾਂ ਪ੍ਰੈਸ ਕਾਨਫਰੰਸ ਦੇਖ ਰਿਹਾ ਸੀਗਾ, 84 ਵਿਊਰ ਸੀਗੇ। ਤੇ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਕਿ ਕਿਸ ਤਰੀਕੇ ਨਾਲ ਇਸ ਪ੍ਰੈਸ ਕਾਨਫਰੰਸ ਨੂੰ ਕੱਟਿਆ ਗਿਆ। ਤਾਂ ਤੁਹਾਨੂੰ ਗੂਗਲ ਤੇ ਵੀ ਲਿੰਕ ਨਹੀਂ ਮਿਲੇਗਾ, ਤੁਸੀਂ ਸਰਚ ਕਰਕੇ ਦੇਖ ਲਓ ਅੱਜ ਦੀ ਪ੍ਰੈਸ ਕਾਨਫਰੰਸ ਬਾਰੇ। ਤਾਂ ਇਹ ਬਹੁਤ ਹੈਰਾਨੀਜਨਕ ਗੱਲ ਆ ਕਿ ਰਾਜਨੀਤੀ ਦੇ ਵਿੱਚ ਪੂਰੀ ਉਥਲ ਪੁਥਲ ਆ ਪਰ ਲੋਕਾਂ ਦੇ ਵਿੱਚ ਇਹਦੀ ਚਰਚਾ ਹੀ ਨਹੀਂ ਹੈ, ਸੋਸ਼ਲ ਮੀਡੀਆ ਤੇ ਵੀ ਹੈ ਨਹੀਂ, ਤੁਸੀਂ ਦੇਖ ਲਓ। ਜੀ ਜੀ ਬਿਲਕੁਲ, ਸਰਚ ਲੋਕ ਬਹੁਤ ਕਰ ਰਹੇ ਨੇ। ਮੈਂ ਦੇਖ ਰਿਹਾ ਜਦੋਂ ਤੁਸੀਂ ਕਪਿਲ ਸਿੱਬਲ ਪਾਉਂਦੇ ਹੋ ਤਾਂ ਸਭ ਤੋਂ ਪਹਿਲਾਂ ਉੱਤੇ ਪ੍ਰੈਸ ਕਾਨਫਰੰਸ ਹੀ ਆਉਂਦੀ ਆ। ਅਤੇ ਵਾਕਿਆ ਜਿੱਦਾਂ ਤੁਸੀਂ ਦੱਸਦੇ ਹੋ ਵੀ ਇੱਕ 9 ਜਿਹੜੀ ਅਪ੍ਰੈਲ ਦੀ ਹਿੰਦੂ ਦੀ ਖਬਰ ਜਿਹੜੀ ਉਹ ਉੱਤੇ ਆ ਰਹੀ ਆ,
ਤੇ ਬਾਕੀ ਜਿਹੜੀਆਂ ਚੀਜ਼ਾਂ ਇਸ ਦੇ ਵਿੱਚ ਘੱਟ ਨੇ, ਤੁਸੀਂ ਦੇਖੋ ਵੀ ਕਿਸ ਤਰੀਕੇ ਦੇ ਨਾਲ ਇਸ ਗੱਲ ਨੂੰ ਰੋਕਣ ਦੀ ਜਿਹੜੀ ਉੱਥੇ ਕੋਸ਼ਿਸ਼ ਵੀ ਹੋ ਰਹੀ ਆ। ਅਗਲੀ ਜਿਹੜੀ ਗੱਲ ਕਰਦੇ, ਕਹਿੰਦੇ ਚੋਣ ਪ੍ਰਚਾਰ ਵਿੱਚ ਉਤਰਨ ਤੋਂ ਬਾਅਦ ਬੰਗਲਾਦੇਸ਼ੀ ਐਕਟਰ ਦਾ ਵੀਜ਼ਾ ਰੱਦ। ਦੇਖੋ ਤੇ ਇਹਨੂੰ ਕਿਹੜੇ ਸਾਧ ਨੇ ਦੱਸਿਆ ਸੀ ਕਿ ਤੂੰ ਪੁੱਠਾ ਪੰਗਾ ਲੈ, ਤੂੰ ਆਇਆ ਵਿਜ਼ਟਰ ਵੀਜ਼ੇ ਤੇ, ਵਿਜ਼ਿਟ ਕਰਨ ਜਾ ਰਿਹਾ ਲੈ ਇਲੈਕਸ਼ਨ, ਵੇਖਿਆ ਕਿੰਨਾ ਮਨੋਰੰਜਨ ਕਰਦੇ ਪਏ ਆ। ਏਦਾਂ ਲੱਗਦਾ ਜਿਵੇਂ ਇੱਕੋ ਵਾਰੀ ਤਮਾਸ਼ੇ ਦੇ ਵਿੱਚ ਅਨੇਕਾਂ ਮਦਾਰੀ ਕੁੱਦ ਪਏ ਹੋਣ, ਤੂੰ ਇੱਕ ਦੂਜੇ ਨੂੰ ਲੱਤਾਂ ਬਾਹਾਂ ਦੇ ਨਾਲ ਕੁੱਟਦੇ ਪਏ ਹੋਣ, ਮੂੰਹ ਦੇ ਨਾਲ ਥੁੱਕਦੇ ਪਏ ਹੋਣ ਇੱਕ ਦੂਜੇ ਤੇ, ਇਹ ਤੇ ਆਨੰਦ ਲੈਣ ਦਾ ਸਮਾਂ ਹੈ ਨਾ, ਕਿਉਂਕਿ ਮੁੜ ਕੇ ਤੇ ਵਾਰੀ ਇਹਨਾਂ ਦੀ ਆ ਜਾਣੀ ਆ 5 ਸਾਲ ਬਾਅਦ, ਫਿਰ ਜਨਤਾ ਨੂੰ ਇਹ ਤਮਾਸ਼ਾ ਵੇਖਣ ਨੂੰ ਮਿਲਣਾ ਵਾ। ਖੈਰ ਇਹਨਾਂ ਨੇ ਇਸ ਤਮਾਸ਼ੇ ਦਾ ਆਪਣੇ ਆਪ ਨੂੰ ਹਿੱਸਾ ਬਣਾ ਲਿਆ, ਖਮਿਆਜ਼ਾ ਇਹਨਾਂ ਨੂੰ ਭੁਗਤਣਾ ਪਿਆ। ਤਾਂ ਇਹ ਬੰਗਲਾਦੇਸ਼ ਦਾ ਇੱਕ ਪ੍ਰਸਿੱਧ ਅਭਿਨੇਤਾ ਫਿਰਦੌਸ ਅਹਿਮਦ, ਇਹ ਪੱਛਮੀ ਬੰਗਾਲ ਦੇ ਵਿੱਚ ਸੱਤਾਧਾਰੀ ਤ੍ਰਿਣਮੂਲ ਕਾਂਗਰਸ ਦੇ ਲਈ ਪ੍ਰਚਾਰ ਕਰਨ ਵਾਸਤੇ ਮੈਦਾਨ ਚ ਉਤਰ ਪਿਆ, ਤੇ ਇੱਥੋਂ ਹੀ ਫਿਰ ਭਾਜਪਾ ਦੇ ਕਲੇਜੇ ਚ ਅੱਗ ਲੱਗ ਗਈ। ਉਹਨਾਂ ਨੇ ਆਖਿਆ ਕਿ ਇਹ ਕਿਸ ਤਰ੍ਹਾਂ ਦਾ ਕੰਮ ਆ ਕਿ ਇਹਨਾਂ ਨੇ ਬੰਗਲਾਦੇਸ਼ੀ ਬੰਦਾ ਜਿਹੜਾ ਉਹ ਲਿਆ ਕੇ ਕੰਪੇਨ ਦੇ ਵਿੱਚ ਉਤਾਰ ਦਿੱਤਾ। ਉਹ ਕਹਿੰਦੇ ਕਿ ਇਸ ਤਰ੍ਹਾਂ ਜੇ ਚੱਲਦਾ ਰਿਹਾ ਤੇ ਫਿਰ ਤੇ ਇਮਰਾਨ ਖਾਨ ਨੂੰ ਲੈ ਆਉਣਗੇ, ਅਸੀਂ ਕਿੱਧਰ ਜਾਵਾਂਗੇ। ਸੋ ਜਦੋਂ ਵਿਰੋਧ ਹੋਇਆ, ਚੋਣ ਕਮਿਸ਼ਨ ਨੇ ਇਹਦਾ ਸਖ਼ਤ ਨੋਟਿਸ ਲਿਆ, ਇੱਕ ਤੇ ਇਹਦਾ ਖੜੇ ਪੈਰ ਵਿਜ਼ਟਰ ਵੀਜ਼ਾ ਜਿਹੜਾ ਉਹ ਰੱਦ ਕਰ ਦਿੱਤਾ ਗਿਆ ਵਾ, ਦੂਸਰਾ ਬਲੈਕ ਲਿਸਟ ਕਰ ਦਿੱਤਾ ਗਿਆ ਫਿਰਦੌਸ ਅਹਿਮਦ। ਸੋ ਭਾਰਤੀ ਜਨਤਾ ਪਾਰਟੀ ਨੇ ਬਹੁਤ ਤਕੜੇ ਹਮਲੇ ਵੀ ਕੀਤੇ ਇਸ ਮਾਮਲੇ ਦੇ ਵਿੱਚ ਕਿ ਵਿਦੇਸ਼ੀ ਨਾਗਰਿਕ ਨੂੰ ਇਹਨਾਂ ਨੇ ਲਿਆ ਕੇ ਤੇ ਕੰਪੇਨ ਦੇ ਵਿੱਚ ਉਤਾਰ ਕੇ ਬਹੁਤ ਵੱਡੀ ਭੁੱਲ ਕੀਤੀ ਆ। ਉਹਦਾ ਜੇ ਤੁਸੀਂ ਚੋਣ ਜ਼ਾਬਤੇ ਕੋਲੋਂ ਪੁੱਛਣ ਜਾਓਗੇ ਕਿ ਇਸ ਤਰ੍ਹਾਂ ਦਾ ਕੀ ਪ੍ਰਬੰਧ ਆ ਕਿ ਬਾਹਰਲਾ ਬੰਦਾ ਆ ਕੇ ਇੱਥੇ ਕੰਪੇਨ ਚ ਹਿੱਸਾ ਲੈ ਸਕਦਾ ਜਾਂ ਨਹੀਂ, ਚੋਣ ਜ਼ਾਬਤਾ ਇਸ ਬਾਬਤ ਬਿਲਕੁਲ ਸਾਇਲੈਂਟ ਆ। ਕਿਉਂਕਿ ਆਪਣੇ ਪੰਜਾਬ ਚ ਵੀ ਤੁਹਾਨੂੰ ਚੇਤੇ ਹੋਣਾ, ਜਦੋਂ ਆਮ ਆਦਮੀ ਪਾਰਟੀ ਦੀ ਸਪੋਰਟ ਚ ਬਹੁਤ ਸਾਰੇ NRI ਆ ਗਏ ਸੀਗੇ, ਤਾਂ ਉਦੋਂ ਅਕਾਲੀਆਂ ਨੇ ਮੁਖਾਲਫਤ ਸ਼ੁਰੂ ਕਰ ਦਿੱਤੀ ਸੀਗੀ ਇਸ ਮੁੱਦੇ ਤੇ, ਉਦੋਂ ਵੀ ਇੱਥੇ ਇੱਕ ਬਹਿਸ ਜਿਹੜੀ ਸੀਗੀ, ਤਾਂ ਉਦੋਂ ਵੀ ਸ਼ਿਕਾਇਤਾਂ ਹੋਈਆਂ ਸੀਗੀਆਂ, ਪਰ ਉਹਦੇ ਤੇ ਹੋਇਆ ਕੱਖ ਨਹੀਂ ਸੀ, ਕਿਉਂਕਿ ਉਦੋਂ ਵੀ ਇਹੀ ਗੱਲ ਉੱਠੀ ਸੀਗੀ ਕਿ ਚੋਣ ਜ਼ਾਬਤਾ ਇਸ ਬਾਬਤ ਚੁੱਪਿਆ ਚੁਪੀਤਾ ਆ ਜੀ। ਤੇ ਇਦਾਂ ਦੇ ਫਿਰ MPI ਸੀ ਕੈਨੇਡਾ ਵਾਲੀ ਜਿਹੜੀ ਆ ਰੂਬੀ ਢੱਲਾ, ਉਹ ਤੇ ਅਕਾਲੀਆਂ ਲਈ ਵੀ ਕਰਕੇ ਗਈ ਸੀ। ਸੋ ਇਹ ਬੜਾ ਬਿਲਕੁਲ ਉਹੀ ਰੌਲਾ ਪਿਆ ਨਾ ਭੰਬਲਪੁਰ ਸਹੀ ਆ। ਅੱਜ ਦੀ ਤਰੀਕ ਚ ਦੇਖੋ, ਕਿਉਂਕਿ ਤ੍ਰਿਣਮੂਲ ਕਾਂਗਰਸ ਲਈ ਆਇਆ ਸੀਗਾ, ਉਹ ਮਾਰ ਕੇ ਰੱਖ ਦਿੱਤਾ, ਕਿਤੇ ਉਹ ਸੱਤਾਧਾਰੀਆਂ ਲਈ ਆਇਆ ਹੁੰਦਾ ਤੇ ਸ਼ਾਇਦ ਫਿਰ ਤੁਸੀਂ ਜਿਵੇਂ ਉਦਾਹਰਣ ਦਿੱਤੀ ਹੈ, ਇੱਦਾਂ ਦੀ ਉਦਾਹਰਣ ਫਿਰ ਇੱਕ ਹੋਰ ਜੁੜ ਜਾਂਦੀ। ਇਹ ਤੇ ਇਸ ਵਾਰੀ ਵੀ ਕਹਿੰਦੀ ਸੀ ਮੈਂ ਫੇਰ ਜਾਣਾ ਹੈ। ਸੋ ਦੇਖਦੇ ਹਾਂ ਹੁਣ ਇਹਨੂੰ ਪੱਕਾ ਬਲੈਕ ਲਿਸਟ ਕਰਦੇ ਨੇ ਜਾਂ ਨਹੀਂ, ਜੇ ਇੱਦਾਂ ਗੱਲ ਆਉਂਦੀ ਆ। ਅਗਲੀ ਜਿਹੜੀ ਗੱਲ ਕਰਦੇ, ਕਰਤਾਰਪੁਰ ਲਾਂਘੇ ਦਾ ਕੰਮ ਫੜੇਗਾ ਰਫ਼ਤਾਰ, ਭਾਰਤ ਤੇ ਪਾਕ ਵਿਚਾਲੇ ਮੀਟਿੰਗ। ਬਿਲਕੁਲ, ਤੁਹਾਨੂੰ ਯਾਦ ਹੋਣਾ ਕਿ ਗੋਪਾਲ ਸਿੰਘ ਚਾਵਲਾ ਦਾ ਨਾਂ ਕਮੇਟੀ ਚ ਆਉਣ ਤੋਂ ਬਾਅਦ ਇਹਨਾਂ ਦੀ ਗੱਲਬਾਤ ਟੁੱਟ ਗਈ ਸੀਗੀ। ਉਸ ਤੋਂ ਬਾਅਦ ਫਿਰ ਬਹੁਤ ਵਧੀਆ ਕੰਮ ਕੀਤਾ ਪਾਕਿਸਤਾਨੀਆਂ ਨੇ ਕਿ ਉਸ ਕਮੇਟੀ ਦਾ ਜਿਹੜਾ ਨੋਟੀਫਿਕੇਸ਼ਨ ਸੀ ਉਹਨਾਂ ਨੇ ਰੋਕ ਦਿੱਤਾ, ਸਟੇ ਕਰ ਦਿੱਤਾ। ਤਾਂ ਉਸ ਤੋਂ ਬਾਅਦ ਗੱਲਬਾਤ ਜਿਹੜੀ ਆ ਉਹ ਫਿਰ ਇੱਕ ਵਾਰੀ ਲੀਹ ਤੇ ਚੜੀ ਆ। ਅੱਜ ਤਕਰੀਬਨ 4 ਘੰਟੇ ਦੋਵਾਂ ਦੇਸ਼ਾਂ ਦੇ ਜਿਹੜੇ ਤਕਨੀਕੀ ਵਿਭਾਗ ਦੇ ਅਧਿਕਾਰੀ ਸੀ ਇਹਨਾਂ ਦੇ ਦਰਮਿਆਨ ਗੱਲਬਾਤ ਹੋਈ ਆ। ਬਾਕੀ ਭਾਰਤ ਨੇ ਡੇਰਾ ਬਾਬਾ ਨਾਨਕ ਵਿੱਚ ਪੁੱਲ ਬਣਾਉਣ ਦੀ ਪੇਸ਼ਕਸ਼ ਕੀਤੀ ਆ, ਇਸ ਪੁੱਲ ਰਾਹੀਂ ਲਾਂਘਾ ਤਿਆਰ ਹੋਣ ਤੱਕ ਸ਼ਰਧਾਲੂ ਸ੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰ ਸਕਣਗੇ। ਸੋ ਇਹ ਜਿਹੜਾ ਲਾਂਘਾ ਉਹ ਤਾਂ ਹੀ ਆ ਜੇ ਪੁੱਲ ਹੋਊਗਾ, ਤਾਂ ਇਹਨਾਂ ਨੇ ਪੁੱਲ ਬਣਾਉਣ ਦੀ ਪੇਸ਼ਕਸ਼ ਕੀਤੀ ਆ। ਤੇ ਬਾਕੀ ਜਿੱਦਾਂ ਸੜਕਾਂ, ਸਰਕਾਰੀ ਦਫ਼ਤਰਾਂ, ਟਰਮੀਨਲ ਜਿਹੜੇ ਹੁੰਦੇ ਆ ਜਾਂ ਹੋਰ ਕੁਛ ਇਸ ਤਰ੍ਹਾਂ ਦੇ ਇਮਾਰਤ ਸਾਜੀ ਹੋਣੀ ਆ, ਉਹਦੇ ਤੇ ਵਿਚਾਰ ਵਟਾਂਦਰਾ ਕੀਤਾ ਗਿਆ, ਕਿਉਂਕਿ ਇਹ ਤਕਨੀਕੀ ਮਾਹਰਾਂ ਦੀ ਮੀਟਿੰਗ ਸੀ ਜਾਂ ਆਪਾਂ ਕਹਿ ਲਈਏ ਇੰਜੀਨੀਅਰ ਵਗੈਰਾ ਜਿਹੜੇ ਆਉਂਦੇ ਆ। ਸੋ ਇਹ ਸਾਰਾ ਇਹਨਾਂ ਨੇ ਖਾਕਾ ਉਲੀ ਕਿਹਾ। ਇਹਦੇ ਵਿੱਚ ਦੇਖੋ ਉਹਨਾਂ ਦੇ ਪ੍ਰੋਜੈਕਟ ਕਿੱਦਾਂ ਕਿਸ ਤਰੀਕੇ ਦੇ ਹੋਣਗੇ ਉਹਦੇ ਬਾਰੇ ਤੇ ਆਪਣੇ ਕੋਲ ਤਫਸੀਲਾਤ ਨਹੀਂ ਹੈ, ਪਰ ਇੰਨਾ ਜ਼ਰੂਰ ਆ ਕਿ ਮੇਹਰ ਆ ਬਾਬੇ ਨਾਨਕ ਦੀ ਕਿ ਤਲਖੀ ਵਾਲੇ ਮਾਹੌਲ ਦੇ ਵਿੱਚ, ਇਲੈਕਸ਼ਨ ਵਾਲੇ ਮਾਹੌਲ ਦੇ ਵਿੱਚ ਵੀ ਕੰਮ ਕਰ ਰਿਹਾ ਜਿਹੜਾ ਉਹ ਪੂਰਾ ਜ਼ੋਰਾਂ ਸ਼ੋਰਾਂ ਨਾਲ ਚੱਲਦਾ ਪਿਆ, ਗੱਲਬਾਤ ਵੀ ਚੱਲੀ ਜਾਂਦੀ ਹੈ। ਪਾਕਿਸਤਾਨ ਵੱਲੋਂ ਤੇ ਦੱਸ ਕੇ ਕਿ 90% ਕੰਮ ਉਹਨਾਂ ਨੇ ਖਿੱਚ ਵੀ ਦਿੱਤਾ। ਤਾਂ ਲੱਗਦਾ ਇਹੋ ਆ ਕਿ ਜੇ ਇਸ ਰਫ਼ਤਾਰ ਦੇ ਨਾਲ ਹੀ ਕੰਮ ਕਾਰ ਚੱਲਦਾ ਰਿਹਾ ਤੇ ਮਿੱਥੇ ਸਮੇਂ ਤੇ ਇੰਡੀਆ ਵੀ ਇਹ ਕੰਮ ਖਿੱਚ ਲਊਗਾ। ਜੀ, ਚੰਗੀ ਗੱਲ ਹੋਊਗੀ, ਕੁਛ ਨਾ ਕੁਛ ਜਿਹੜਾ ਉਹ ਹੋ ਜਾਵੇ। ਅਗਲੀ ਗੱਲ ਕਰਦੇ ਹਾਂ, ਕਾਂਗਰਸੀ ਆਗੂ ਦੀ ਪਤਨੀ ਹਰਬੰਸ ਕੌਰ ਦੁੱਲੋ ਆਮ ਆਦਮੀ ਪਾਰਟੀ ਚ ਸ਼ਾਮਲ। ਇਹਨਾਂ ਦੇ ਕਾਂਗਰਸੀ ਇੱਕ ਸੱਜਣਾ ਕੱਢਿਆ ਸੀ ਫੇਸਬੁੱਕ ਤੇ, ਲਾ ਦੁੱਲੋ ਦੀ ਕਿਹੜੀ ਲੋਕਪ੍ਰਿਯਤਾ, ਉਹਦੇ ਬੇਸ ਤੇ ਇੰਨੇ ਕੁ ਬੰਦੇ ਲਾਇਕ ਆ,
ਤੇ ਮੇਰੇ ਕੇਸ ਤੇ ਇੰਨੇ ਲਾਈਕ ਉਹ ਲਾਈਕ ਮੰਨੀ ਜਾਂਦੇ ਆ ਕਿ ਸਾਨੂੰ ਕੋਈ ਫਰਕ ਨੀ ਪੈਂਦਾ। ਖੈਰ ਮੈਂ ਸੋਚਦਾ ਸੀਗਾ ਕਿ ਕਾਂਗਰਸ ਕਿਸ ਤਰ੍ਹਾਂ ਦੀ ਪਾਰਟੀ ਆ ਕਿ ਇਹੋ ਜਿਹੇ ਘੱਟ ਲਾਈਕ ਵਾਲੇ ਬੰਦਿਆਂ ਨੂੰ ਰਾਜ ਸਭਾ ਚ ਭੇਜ ਦਿੰਦੀ ਆ। ਸੋ ਪੈਮਾਨੇ ਅੱਜ ਕੱਲ ਫੇਸਬੁੱਕ ਪੇਜ ਦੇ ਲਾਈਕਸ ਵੀ ਆ ਜਿਹੜੇ ਉਹ ਬਣੇ ਪਏ ਆ। ਤਾਂ ਖੈਰ ਇਹਨਾਂ ਦੀ ਸਪਤਨੀ ਬਾਰੇ ਪਹਿਲਾਂ ਹੀ ਚਰਚਾ ਸੀਗਾ ਕਿ ਉਹ ਆਮ ਆਦਮੀ ਪਾਰਟੀ ਚ ਜਾ ਕੇ ਝਾੜੂ ਫੜ ਸਕਦੇ ਨੇ, ਤਾਂ ਉਹਨਾਂ ਨੇ ਝਾੜੂ ਫੜ ਲਿਆ। ਤਾਂ ਅਮਨ ਅਰੋੜਾ ਨੇ ਇਹਨਾਂ ਨੂੰ ਜੀ ਆਇਓ ਵੀ ਕਹਿ ਦਿੱਤਾ। ਤਾਂ ਇਹਨਾਂ ਨੂੰ ਨਾਲ ਦੀ ਨਾਲ ਫਤਿਹਗੜ੍ਹ ਸਾਹਿਬ ਤੋਂ ਟਿਕਟ ਵੀ ਦੇ ਦਿੱਤੀ ਗਈ ਆ। ਤਾਂ ਇਹਨਾਂ ਨੂੰ ਟਿਕਟ ਦੇ ਦਿੱਤੀ ਗਈ। ਵੈਸੇ ਇਹ ਮੇਰੇ ਖਿਆਲ ਦੇ ਨਾਲ ਜੇ ਮੈਂ ਭੁੱਲਦਾ ਨੀ 2002 ਤੋਂ 2007 ਤੱਕ ਚੱਲੀ ਕਾਂਗਰਸ ਸਰਕਾਰ ਦੇ ਵਿੱਚ ਵੀ ਮੁੱਖ ਸੰਸਦੀ ਸਕੱਤਰ ਰਹੇ ਆ। ਉਦੋਂ ਬੀਬੀ ਇਹ ਸ਼ਾਇਦ ਖੰਨਾ ਤੋਂ ਜਿੱਤੀ ਸੀ, ਧੁੰਦਲਾ ਧੁੰਦਲਾ ਜਿਹਾ ਜਿੱਤੇ ਆ। ਤਾਂ ਹੁਣ ਦੇਖਣਾ ਇਹ ਆ ਕਿ ਦੇਖੋ ਪਤਾ ਨੀ ਆਮ ਆਦਮੀ ਪਾਰਟੀ ਦੀ ਇਹ ਮਜਬੂਰੀ ਆ ਜਾਂ ਇਹਨਾਂ ਨੇ ਦੂਸਰੀਆਂ ਪਾਰਟੀਆਂ ਚ ਜਿਹੜੇ ਕੋਟੇ ਰੱਖੇ ਆਪਣੇ ਉਹ ਕੋਟਾ ਇਸਤੇਮਾਲ ਕਰਨਾ ਇਹਨਾਂ ਲਈ ਬਹੁਤ ਕੰਪਲਸਰੀ ਹੋ ਗਿਆ ਸੀਗਾ ਕਿ ਇਹਨਾਂ ਨੂੰ ਇੱਕ ਐਸਾ ਉਮੀਦਵਾਰ ਦੂਸਰੀ ਪਾਰਟੀ ਚੋਂ ਲਿਆਉਣਾ ਪਿਆ ਜਿਹਨੂੰ ਖੜੇ ਪੈਰ ਟਿਕਟ ਦਿੱਤੀ ਆ। ਇਹ ਤਾਂ ਕਹਿੰਦੇ ਕਿ ਅਸੀਂ ਵਲੰਟੀਅਰਸ ਨੂੰ ਟਿਕਟਾਂ ਦਿੰਦੇ ਹਾਂ, ਅਸੀਂ ਆਪਣੇ ਬੰਦਿਆਂ ਨੂੰ ਅੱਗੇ ਲਿਆਉਂਦੇ ਹਾਂ। ਤਾਂ ਜਿਹੜੇ ਬੰਦੇ ਦੀ ਟਿਕਟ ਇਹਨਾਂ ਨੇ ਪਹਿਲਾਂ ਦਿੱਤੀ ਹੋਈ ਸੀਗੀ ਬਲਵਿੰਦਰ ਸਿੰਘ ਚੌਂਦਾ ਦੀ, ਤਾਂ ਉਹਨੂੰ ਕੱਟ ਕੇ ਉਹਦਾ ਪੱਤਾ ਕੱਟ ਕੇ ਫੇਰ ਇਸ ਬੀਬੀ ਨੂੰ ਟਿਕਟ ਦੇ ਦਿੱਤੀ। ਇਹ ਕਮਾਲ ਦਾ ਕੰਮ ਕੀਤਾ ਆਮ ਆਦਮੀ ਪਾਰਟੀ ਨੇ। ਖੈਰ ਪਾਰਟੀਆਂ ਦੀ ਅਦਲਾ ਬਦਲੀ ਤੇ ਚੱਲਣੀ ਚੱਲਣੀ ਹੈ ਕਿਉਂਕਿ ਰੁੱਤ ਆ, ਪਰ ਜਿਸ ਤਰੀਕੇ ਨਾਲ ਬੀਬੀ ਆਈ ਆ ਤੇ ਟਿਕਟ ਲੈ ਗਈ ਆ, ਇਹ ਆਪਣੇ ਆਪ ਦੇ ਵਿੱਚ ਹੈਰਾਨ ਕਰਨ ਵਾਲੀ ਗੱਲ ਆ। ਔਰ ਵੈਸੇ ਵੀ ਦੱਸਦੇ ਆ ਕਿ ਇਹਨਾਂ ਦੇ ਆਪਣੇ ਵਲੰਟੀਅਰਸ ਜਿਹੜੇ ਆ 2-3 ਸੀਟਾਂ ਨੂੰ ਛੱਡ ਕੇ ਬਹੁਤ ਸਾਰੀਆਂ ਸੀਟਾਂ ਦੀ ਮੁਖਾਲਫਤ ਕਰਦੇ ਪਏ ਆ ਕਿ ਟਿਕਟਾਂ ਜਿਹੜੀਆਂ ਉਹ ਵਲੰਟੀਅਰਸ ਦੀ ਰਾਏ ਤੋਂ ਬਿਨਾਂ ਤੇ ਸਰਵੇ ਕਿਰਾਏ ਤੋਂ ਬਿਨਾਂ ਇਹਨਾਂ ਨੇ ਦੇ ਦਿੱਤੀਆਂ। ਤਾਂ ਉਹਨਾਂ ਦਾ ਰਫੜ ਹੈ ਜਿਹੜਾ ਅੰਦਰ ਖਾਤੇ ਉਹ ਵੀ ਧੁਖਿਆ ਪਿਆ। ਜੀ ਜੀ ਬਿਲਕੁਲ, ਲੱਗਦਾ ਇਹਨਾਂ ਨੇ ਪਿਛਲੀ ਵਾਰ ਤੋਂ ਜਿਹੜਾ ਸਬਕ ਆ ਅਜੇ ਲਿਆ ਨਹੀਂ ਆ ਵੀ ਬਾਹਰੋਂ ਆਏ ਬੰਦੇ ਨੂੰ ਨਾਲ ਦੇ ਨਾਲ ਜਿਹੜੀਆਂ ਟਿਕਟਾਂ ਦੇਣ ਦੀ ਗੱਲ ਉਹੀ ਉਦੋਂ ਇਹਨਾਂ ਦੇ ਉੱਤੇ ਕਿਤੇ ਨਾ ਕਿਤੇ ਭਾਰੂ ਵੀ ਪਈ ਸੀ। ਬਾਕੀ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਬਣਦਾ ਆ। ਅਗਲੀ ਜਿਹੜੀ ਗੱਲ ਕਰਦੇ ਕਹਿੰਦੇ ਕੁੰਵਰ ਵਿਜੇ ਪ੍ਰਤਾਪ ਦੀ ਵਾਪਸੀ ਲਈ ਵਿਰੋਧੀ ਧਿਰਾਂ ਹੁਣ ਹੋਈਆਂ ਨੇ ਇਕੱਠੀਆਂ। ਦੇਖੋ ਅਕਾਲੀ ਕਹਿੰਦੇ ਆ ਕਿ ਵੇਖ ਲਓ ਅਸੀਂ ਤੁਹਾਨੂੰ ਕਹਿੰਦੇ ਸੀਗਾ ਨਾ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਜਿਹੜੀ ਆ ਇਹ ਵੀ ਟੀਮ ਆ, ਇਹ ਵੇਖ ਲਓ ਕਿਵੇਂ ਰਲ ਕੇ ਸਾਨੂੰ ਅਕਾਲੀਆਂ ਨੂੰ ਬਦਨਾਮ ਕਰਨ ਡਏ ਆ। ਕਿਉਂਕਿ ਤੁਹਾਨੂੰ ਪਤਾ ਹੀ ਕੁੰਵਰ ਵਿਜੇ ਪ੍ਰਤਾਪ ਸਿੰਘ ਦਾ ਤਬਾਦਲਾ ਕਰ ਦਿੱਤਾ ਗਿਆ ਸੀਗਾ ਅਕਾਲੀ ਦਲ ਦੀ ਸ਼ਿਕਾਇਤ ਤੋਂ ਬਾਅਦ। ਤਾਂ ਹੁਣ ਉਹਨਾਂ ਦੀ ਵਾਪਸੀ ਵਾਸਤੇ ਕੁਛ ਯਤਨ ਕੀਤੇ ਜਾ ਰਹੇ ਔਰ ਯਤਨ ਜਿਹੜੇ ਆ ਉਹ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਸੁਮੇਲਿਤ ਆ, ਮਤਲਬ ਕਿ ਮਿਲ ਕੇ ਕੀਤੇ ਜਾ ਰਹੇ ਯਤਨ ਆ। ਅੱਜ ਦੀ ਤਾਰੀਖ ਦੇ ਵਿੱਚ ਜੇ ਦੇਖੀਏ ਤਾਂ ਇਹਨਾਂ ਨੇ ਜਾ ਕੇ ਦਿੱਲੀ ਦੇ ਵਿੱਚ ਮੰਗ ਕੀਤੀ ਆ ਕਿ ਭਾਈ ਇਹਨਾਂ ਨੂੰ ਵਾਪਸ ਘੱਲਿਆ ਜਾਵੇ, ਯਾਨੀ ਜਿਹੜਾ ਮੁੱਖ ਚੋਣ ਕਮਿਸ਼ਨ ਆ ਉਹਨੂੰ ਜਾ ਕੇ ਇਹਨਾਂ ਨੇ ਸ਼ਿਕਾਇਤ ਦਿੱਤੀ ਹੈ ਜਾਂ ਕਹਿ ਲਈਏ ਕਿ ਮੰਗ ਪੱਤਰ ਦਿੱਤਾ ਵਾ। ਐਚ.ਐਸ. ਫੂਲਕਾ ਵੀ ਸੀਗੇ ਮੇਰੇ ਖਿਆਲ ਦੇ ਨਾਲ ਨਾਲ, ਤੋਂ ਕਾਫੀ ਵੱਡੀਆਂ ਸ਼ਖਸੀਅਤਾਂ ਜਿਹੜੀਆਂ ਨੇ ਉਹ ਗਈਆਂ ਨੇ ਇਸ ਵਾਸਤੇ ਕਿ ਉਹਨਾਂ ਨੂੰ ਵਾਪਸ ਉਹਨਾਂ ਦੀ ਡਿਊਟੀ ਤੇ ਪਰਤਾਇਆ ਜਾਵੇ। ਤਾਂ ਖੈਰ ਇਹ ਹੁਣ ਵੇਖਣਾ ਹੋਏਗਾ ਕਿ ਇਹਨਾਂ ਦੀ ਸ਼ਿਕਾਇਤ ਜਿਹੜੀ ਆ ਉਹ ਮੰਨੀ ਜਾਂਦੀ ਆ, ਇਹਨਾਂ ਦੀ ਮੰਗ ਪ੍ਰਵਾਨ ਕੀਤੀ ਜਾਂਦੀ ਆ ਜਾਂ ਨਹੀਂ। ਪਰ ਕੁੱਲ ਮਿਲਾ ਕੇ ਜੇ ਦੇਖੀਏ ਤੇ ਅੱਜ ਦੀ ਤਾਰੀਖ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਸਿੰਘ ਇੱਕ ਬਹੁਤ ਚਰਚਿਤ ਨਾਮ ਬਣ ਗਿਆ ਔਰ ਅਕਾਲੀ ਦਲ ਵਾਸਤੇ ਤੇ ਖਾਸ ਤੌਰ ਤੇ ਵੱਡਾ ਨਾਮ ਬਣ ਗਿਆ, ਚਰਚਿਤ ਨਾਮ ਬਣ ਗਿਆ। ਪਰ ਕੁੰਵਰ ਵਿਜੇ ਪ੍ਰਤਾਪ ਸਿੰਘ ਦਾ ਤਬਾਦਲਾ ਜਿਹੜਾ ਉਹ ਕੀਤਾ ਚੋਣ ਕਮਿਸ਼ਨ ਨੇ। ਤਾਂ ਚੋਣ ਕਮਿਸ਼ਨ ਨੇ ਤਬਾਦਲਾ ਜਦੋਂ ਕੀਤਾ ਸੀ ਮੈਂ ਉਦੋਂ ਵੀ ਗੱਲ ਕਹੀ ਸੀ ਕਿ ਕੁੰਵਰ ਵਿਜੇ ਪ੍ਰਤਾਪ ਦੀ ਪੋਜੀਸ਼ਨ ਕਮਜ਼ੋਰ ਕਰਨ ਦੇ ਵਿੱਚ ਕਾਂਗਰਸੀਆਂ ਦਾ ਪੂਰਾ ਪੂਰਾ ਹੱਥ ਰਿਹਾ, ਜਿਹੜਾ ਦੂਸਰੇ ਦਿਨ ਵਫਦ ਲੈ ਕੇ ਉੱਥੇ ਚਲੇ ਗਏ। ਉਹ ਆਪ ਆਪਣਾ ਜਵਾਬ ਦਿੰਦੇ ਤਾਂ ਮੇਰੇ ਖਿਆਲ ਦੇ ਨਾਲ ਬਿਹਤਰ ਸੀਗਾ ਚੋਣ ਕਮਿਸ਼ਨ ਨੂੰ। ਖੈਰ ਜੇ ਦੂਸਰੇ ਪੱਖ ਤੋਂ ਵੇਖੀਏ ਤਾਂ ਕੁੰਵਰ ਵਿਜੇ ਪ੍ਰਤਾਪ ਸਿੰਘ ਤੇ ਦੋਸ਼ ਜਿਹੜੇ ਅਕਾਲੀ ਲਾਉਂਦੇ ਆ ਔਰ ਖਾਸ ਤੌਰ ਤੇ ਜਿਹੜਾ ਆਧਾਰ ਬਣਾਇਆ ਗਿਆ ਕਿ ਜੀ ਇਹਨਾਂ ਨੇ ਚੋਣ ਜ਼ਾਬਤੇ ਚ ਨਾਮ ਲਿਆ ਇੱਕ ਲੀਡਰ ਦਾ, ਉਹ ਨਾਮ ਵਿਕਰਮਜੀਤੀਏ ਦਾ ਹੀ ਸੀਗਾ, ਇਹ ਸਿੱਧੇ ਤੌਰ ਤੇ ਸੰਕੇਤ ਦਿੰਦਾ ਕਿ ਇਹ ਇੱਕ ਤੇਰਾ ਚੱਲਦੇ ਪਏ ਆ। ਤਾਂ ਉਹ ਤੋਂ ਜੇ ਆਪਾਂ ਇਲਾਵਾ ਦੇਖੀਏ ਹੋਰ ਬਹੁਤ ਸਾਰੀਆਂ ਮਸਾਲਾਂ ਨੇ ਜਦੋਂ ਅਫਸਰਾਂ ਜਿਹੜੇ ਆ ਇਸ ਤਰ੍ਹਾਂ ਖੁੱਲੇ ਰੂਪ ਦੇ ਵਿੱਚ ਗੱਲਾਂ ਜਿਹੜੀਆਂ ਉਹ ਕਰ ਦਿੰਦੇ ਆ, CBI ਅਧਿਕਾਰੀ ਵੀ ਪ੍ਰੈਸ ਕਾਨਫਰੰਸਾਂ ਕਰ ਜਾਂਦੇ ਆ, ਉਹ ਸਾਰੀਆਂ ਚੀਜ਼ਾਂ ਆਪਾਂ ਦੇਖੀਆਂ। ਪਰ ਕੁੰਵਰ ਵਿਜੇ ਪ੍ਰਤਾਪ ਸਿੰਘ ਦਾ ਤਬਾਦਲਾ ਇਸ ਕਰਕੇ ਵਿਵਾਦਤ ਆ ਕਿ ਦੇਖੋ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਇਹਨਾਂ ਨੇ ਬਦਲ ਦਿੱਤਾ। ਤਾਮਿਲਨਾਡੂ ਦੇ ਵਿੱਚ ਇੱਕ DGP ਆ ਜਿਹਦੇ ਤੇ CBI ਦੀ ਇਨਕੁਆਇਰੀ ਚੱਲਣ ਰਹੀ ਆ, ਐਡਾ ਵੱਡਾ ਪੁਲਿਸ ਅਧਿਕਾਰੀ ਆ, CBI ਉਹਨੂੰ ਛਾਣਦੀ ਪਈ ਆ, ਉਹਦੀ ਬਦਲੀ ਦੀ ਮੰਗ ਉੱਠਣ ਰਹੀ ਆ ਕਿ ਤਾਮਿਲਨਾਡੂ ਦੇ ਵਿੱਚੋਂ ਇਹਨੂੰ ਬਦਲਿਆ ਜਾਵੇ।
ਚੋਣ ਦੇ ਵਿੱਚੋਂ ਬਦਲਿਆ ਜਾਵੇ, ਵਿਰੋਧੀ ਧਿਰਾਂ ਉੱਤੇ ਇਤਰਾਜ਼ ਕਰਦੀਆਂ ਪਈਆਂ, ਉਹਨੂੰ ਨਹੀਂ ਬਦਲਿਆ ਜਾ ਰਿਹਾ। ਕਿਉਂ? ਕਿਉਂਕਿ ਜਿਹੜੇ ਸੱਤਾ ਨਸ਼ੀਨ ਆ ਉਹਨਾਂ ਦੇ ਨਾਲ ਭਾਰਤੀ ਜਨਤਾ ਪਾਰਟੀ ਵਾਲਿਆਂ ਦਾ ਗੱਠ ਜੋੜ ਰਿਹਾ। ਸੋ ਇਸ ਕਰਕੇ ਕੁਛ ਚੀਜ਼ਾਂ ਜਿਹੜੀਆਂ ਸ਼ੱਕੀ ਹੋ ਜਾਂਦੀਆਂ। ਕੁੰਵਰ ਵਿਜੇ ਪ੍ਰਤਾਪ ਸਿੰਘ ਆਇਆ ਪ੍ਰੈਸ ਦੇ ਵਿੱਚ, ਉਹਨੇ ਗੱਲਾਂ ਕੀਤੀਆਂ, ਉਹ ਸਹੀ ਹੈ ਜਾਂ ਗਲਤ ਆ, ਉਹ ਜਿਵੇਂ ਮੈਂ ਤੁਹਾਨੂੰ ਕਿਹਾ ਕਿ ਮੈਂ ਬਹੁਤ ਸਾਰੀਆਂ ਮਸਾਲਾਂ ਤੁਹਾਨੂੰ ਦੇ ਸਕਦਾ ਇਸ ਮਾਮਲੇ ਚ, ਉਹ ਸਹੀ ਹੈ ਜਾਂ ਗਲਤ ਆ ਉਹ ਇੱਕ ਵੱਖਰਾ ਵਿਸ਼ਾ। ਪਰ ਇਸ ਤਰ੍ਹਾਂ ਦੀਆਂ ਹੋਰ ਵੀ ਨਜ਼ੀਰਾਂ ਨੇ, ਹੋਰ ਵੀ ਮਸਾਲਾ ਨੇ ਜਿੱਥੇ ਅਣਗੌਲੀਆਂ ਕੀਤੀਆਂ ਗਈਆਂ ਦੂਸਰੀ ਧਿਰਾਂ ਦੀਆਂ ਸ਼ਿਕਾਇਤਾਂ, ਇੱਥੇ ਸ਼ਿਕਾਇਤ ਤੇ ਫੌਰੀ ਤੌਰ ਤੇ ਅਸਰ ਹੋਇਆ, ਇੱਕ ਵਿਲੱਖਣ ਗੱਲ ਕੀਤੀ। ਤਾਂ ਹੁਣ ਇਸ ਮੰਗ ਨੂੰ ਪ੍ਰਵਾਨ ਕਰਕੇ ਜੇ ਮੰਨ ਲਓ ਚੋਣ ਕਮਿਸ਼ਨ ਉਹਨਾਂ ਨੂੰ ਦੁਬਾਰਾ ਭੇਜਦਾ, ਅਕਾਲੀ ਦਲ ਦੀ ਸਥਿਤੀ ਫਿਰ ਬਹੁਤ ਜ਼ਿਆਦਾ ਕਮਜ਼ੋਰ ਹੋਈ। ਜੀ ਜੀ ਜੀ, ਅਗਲੀ ਜਿਹੜੀ ਗੱਲ ਕਰਦੇ, ਕਹਿੰਦੇ ਮੁੱਖ ਮੰਤਰੀ ਦੇ 4 OSD ਦੇ ਵੱਲੋਂ ਅਸਤੀਫਾ, ਕੀ ਹੋ ਰਿਹਾ? ਇਸ ਤੋਂ ਪਹਿਲਾਂ ਵੀ ਇੱਕ ਨਜ਼ਦੀਕੀ ਨੇ ਅਸਤੀਫਾ ਦਿੱਤਾ ਸੀ। ਹਾਂ ਬਿਲਕੁਲ, ਇਹਨਾਂ ਦੇ ਜਿਹੜੇ ਮੀਡੀਆ ਸਲਾਹਕਾਰ ਸੀਗੇ ਉਹਨਾਂ ਨੇ ਪਰਸੋਂ ਅਸਤੀਫਾ ਦੇ ਦਿੱਤਾ ਸੀਗਾ। ਤਾਂ ਹੁਣ ਅੱਜ ਕੈਪਟਨ ਸੰਦੀਪ ਸੰਧੂ, ਸੰਦੀਪ ਬਰਾੜ, ਅੰਕਿਤ ਬੰਸਲ ਤੇ ਜਗਦੀਪ ਸੰਧੂ ਵੱਲੋਂ ਅਸਤੀਫਾ ਦਿੱਤਾ ਗਿਆ। ਤੇ ਨਾਲ ਦੱਸਦੇ ਆ ਕਿ ਅਸਿਸਟੈਂਟ ਮੀਡੀਆ ਐਡਵਾਈਜ਼ਰ ਹੈ ਜਿਹੜੇ ਵਿਮਲ ਸੁਮਲੀ, ਉਹਨਾਂ ਵੱਲੋਂ ਵੀ ਅਸਤੀਫਾ ਦਿੱਤਾ ਗਿਆ। ਹੁਣ ਇਹ ਅਸਤੀਫੇ ਕਿਉਂ ਦਿੱਤੇ ਜਾ ਰਹੇ ਆ ਇਹਦੇ ਬਾਰੇ ਤੇ ਮੈਂ ਵੀ ਅਚੰਭਤ ਆ, ਮੈਨੂੰ ਵੀ ਅਚੰਭਾ ਇਸ ਗੱਲ ਦਾ ਕਿ ਕੀ ਚੱਲਦਾ ਪਿਆ। ਪਰ ਉਹ ਜਿਹੜੇ ਠੁਕਰਾਲ ਸਾਹਿਬ ਗਏ ਆ ਉਹ ਤੇ ਇਸ ਕਰਕੇ ਗਏ ਕਿਉਂਕਿ ਉਹਨਾਂ ਦੀ ਸ਼ਿਕਾਇਤ ਹੋ ਗਈ ਸੀ, ਉਹ ਇੱਕ ਅਹਿਮ ਅਹੁਦੇ ਤੇ ਵੀ ਆ ਨਾਲ, ਤੇ ਨਾਲ ਉਹ ਪ੍ਰਚਾਰ ਕਰ ਰਹੇ ਆ। ਤਾਂ ਉਹਨਾਂ ਨੇ ਸ਼ਿਕਾਇਤ ਨੂੰ ਵੇਖ ਕੇ ਤੇ ਆਪਣੇ ਪੈਰ ਜਿਹੜੇ ਪਿਛਾ ਪੁੱਟ ਲਏ ਸੀਗੇ। ਪਰ ਇੱਥੇ ਵੀ ਮੈਨੂੰ ਇਹੋ ਹੀ ਲੱਗਦਾ ਕਿ ਜਿਹੜੇ ਇਹ OSD ਅਸਤੀਫਾ ਦੇ ਕੇ ਗਏ ਉਹ ਸ਼ਾਇਦ ਇਸ ਕਰਕੇ ਆ ਕਿਉਂਕਿ ਸਿੱਧੇ ਰੂਪ ਚ ਉਹ ਕੰਪੇਨ ਚ ਨਹੀਂ ਸਮਝਾ ਸਕਦੇ ਚੋਣ ਜ਼ਾਬਤੇ ਕਰਕੇ। ਤਾਂ ਇਸੇ ਕਰਕੇ ਫਿਰ ਇਹ ਰਸਤਾ ਕੱਢਿਆ ਗਿਆ ਕਿ ਇੱਕ ਵਾਰੀ ਅਸਤੀਫੇ ਲੈ ਲਏ ਜਾਣ, ਇਹਨਾਂ ਨੂੰ ਆਪਣੀ ਅਧਿਕਾਰਤ ਜ਼ਿੰਮੇਵਾਰੀ ਤੋਂ ਮੁਕਤ ਕਰ ਦਿੱਤਾ ਜਾਵੇ, ਜਦੋਂ ਵੋਟਾਂ ਵਾਲਾ ਕੰਮ ਹੈ ਜਿਹੜਾ ਉਹ ਨੇਪਰੇ ਚੜ ਜੂਗਾ, ਉਦੋਂ ਬਾਅਦ ਫਿਰ ਇਹਨਾਂ ਨੂੰ ਉਸੇ ਅਹੁਦੇ ਤੇ ਬਿਠਾ ਦਿੱਤਾ ਜਾਊਗਾ। ਵੈਸੇ ਸਹੂਲਤਾਂ ਪੱਤੇ ਐਸ਼ਾਂ ਉਹ ਤੇ ਨਾਲ ਮਿਲਦੀਆਂ ਹੀ ਰਹਿਣੀਆਂ, ਲੱਗਦਾ ਕਹਾਣੀ ਅੰਦਰ ਖਾਤੇ ਇਹੋ ਹੀ ਆ। ਜੀ ਜੀ, ਮੈਨੂੰ ਤਾਂ ਇੱਦਾਂ ਲੱਗਾ ਸ਼ਾਇਦ ਡੁੱਬਦੀ ਬੇੜੀ ਚੋਂ ਜਿਹੜੇ ਆ ਉਹ ਬਾਹਰ ਨੂੰ ਪੱਛਦੇ ਨੇ, ਮੈਂ ਪਤਾ ਨਹੀਂ ਕੀ ਉੱਥੇ ਜਿਹੜਾ ਹੋ ਰਿਹਾ ਆ। ਅਗਲੀ ਮਿੰਟੋ ਜੀ ਗੱਲ ਕਰਦੇ, ਕਹਿੰਦੇ ਰਾਮ ਰਹੀਮ ਨੂੰ ਕਾਂਗਰਸ ਦੇ ਹੱਕ ਵਿੱਚ ਭੁਗਤਣ ਲਈ ਦਬਾਅ ਪਾਉਣ ਦੇ ਦੋਸ਼ ਨੇ, ਇਹ ਅਜੇ ਅਜੇ ਇਹਦੀ ਇੰਨੀ ਹੈਗੀ ਆ ਵੀ ਲੋਕਾਂ ਤੋਂ ਵੋਟਾਂ ਇਹ ਪਵਾ ਸਕਦਾ? ਨਹੀਂ ਦੇਖੋ, ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ ਹੈ ਕਿ ਜਿੰਨਾ ਸਿਆਫਾ ਲਾਇਆ ਜਾਂਦਾ ਸੀਗਾ ਕਿ ਬਹੁਤ ਸਾਰੀ ਇਹਨਾਂ ਦੀ ਵੋਟ ਜਿਹੜੀ ਉਹ ਟੁੱਟ ਜਾਏਗੀ, ਆਸਥਾ ਜਿਹੜੀ ਉਹ ਇਹਨਾਂ ਦੇ ਨਾਲੋਂ ਲਹਿਦਾ ਹੋ ਜਾਏਗੀ, ਐਸਾ ਕੁਛ ਨਹੀਂ ਵਾਪਰਿਆ। ਅੱਜ ਵੀ ਇਹਨਾਂ ਦੀ ਸਟਰੈਂਥ ਹੈ, ਪੰਜਾਬ ਤੇ ਹਰਿਆਣੇ ਚ ਹੈ, ਪੋਲੀਟੀਕਲੀ ਸਟਰੈਂਥ ਹੈ, ਇਹਨਾਂ ਦੀਆਂ ਮੀਟਿੰਗਾਂ ਚੱਲਣ ਡਈਆਂ ਬਕਾਇਦਾ, ਗਰਾਊਂਡ ਲੈਵਲ ਤੇ ਇਹਨਾਂ ਦਾ ਜਿਹੜਾ ਪੋਲੀਟੀਕਲ ਵਿੰਗ ਆ ਉਹ ਪੂਰਾ ਸਰਗਰਮ ਆ। ਹੇਠਲੇ ਪੱਧਰ ਤੇ ਉਹ ਨਾਮ ਚਰਚਾ ਦੇ ਬਹਾਨੇ ਇਹ ਸਿਆਸੀ ਚਰਚਾ ਵੀ ਕਰਦੇ ਪਏ ਆ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੇ ਫੈਸਲਾ ਲੈਣਾ ਵਾ ਕਿੱਧਰ ਨੂੰ ਜਾਈਏ। ਤਾਂ ਹੁਣ ਇੱਕ ਬੇਨਾਮੀ ਚਿੱਠੀ ਪਹੁੰਚੀ ਆ, ਦੱਸਦੇ ਆ ਕਿ ਇਹ ਚਿੱਠੀ ਜਿਹੜੀ ਆ ਉਹ ਹਰਿਆਣੇ ਦੇ ਜਿਹੜੇ ਮੁੱਖ ਚੋਣ ਕਮਿਸ਼ਨਰ ਆ ਉਹਨਾਂ ਨੂੰ ਪਹੁੰਚੀ ਆ। ਤਾਂ ਉਹਦੇ ਵਿੱਚ ਕੀ ਕਿਹਾ ਗਿਆ, ਅਸਲ ਦੇ ਵਿੱਚ ਉਹਦੇ ਵਿੱਚ ਇਹ ਲਿਖਿਆ ਗਿਆ ਕਿ ਰੋਹਤਕ ਦੀ ਸੋਨਾਰੀਆ ਜੇਲ੍ਹ ਦੇ ਵਿੱਚ ਜਿਹੜਾ ਜੇਲ੍ਹ ਦਾ ਸੁਪਰਡੈਂਟ ਆ ਉਹ ਦਬਾਅ ਪਾ ਰਿਹਾ ਗੁਰਮੀਤ ਰਾਮ ਤੇ ਕਿ ਭਾਈ ਤੂੰ ਏਦਾਂ ਕਰ, ਕਾਂਗਰਸ ਦੇ ਹੱਕ ਚ ਭੁਗਤ ਜੇ ਭਲੀ ਚਾਹੁੰਦਾ, ਨਹੀਂ ਤਾਂ ਤੇਰੇ ਨਾਲ ਬੁਰੀ ਕਰਾਂਗੇ। ਸੋ ਹੁਣ ਇਸ ਚਿੱਠੀ ਤੇ ਦੱਸਦੇ ਆ ਕਿ ਕਾਫੀ ਹਿਲਜੁਲ ਹੋਈ ਆ, ਜਾਂਚ ਪੜਤਾਲ ਸ਼ੁਰੂ ਹੋ ਗਈ, ਇੱਥੋਂ ਤੱਕ ਕਿ ਜਿਹੜਾ ਸੁਪਰਡੈਂਟ ਆ ਉਹਨੂੰ ਵੀ ਘੇਰ ਲਿਆ ਗਿਆ ਕਿ ਮਾਜ਼ਰਾ ਕੀ ਆ, ਮਸਲਾ ਕੀ ਆ। ਸੋ ਕਾਫੀ ਗੰਭੀਰ ਆ ਗੱਲ, ਆਪਾਂ ਇਹ ਨੀ ਕਹਿ ਸਕਦੇ ਕਿਉਂਕਿ ਬੇਨਾਮੀ ਚਿੱਠੀ ਨੇ ਹੀ ਇਹਦਾ ਬੇੜਾ ਭਾਇਆ ਸੀਗਾ, ਤੁਹਾਨੂੰ ਪਤਾ ਹੀ ਆ ਬੇਨਾਮੀ ਚਿੱਠੀ ਤੋਂ ਬਾਅਦ ਹੀ ਸਾਰੇ ਚਿੱਠੇ ਕੋਲ। ਇਹ ਬੇਨਾਮੀ ਚਿੱਠੀ ਕਿੱਥੋਂ ਆਈ ਆ, ਜੇਲ੍ਹ ਚੋਂ ਆਈ ਆ ਜਾਂ ਜੇਲ੍ਹ ਚੋਂ ਬਾਹਰੋਂ ਆਈ ਆ, ਇਹ ਤੇ ਵੇਖਣਾ ਪਊਗਾ, ਜਾਂਚ ਪੜਤਾਲ ਕਰਨੀ ਪਊਗੀ, ਪਰ ਕਾਫੀ ਹਿਲਜੁਲ ਆ। ਉੱਦਾਂ ਜੇ ਦੇਖੀਏ ਤਾਂ ਉੱਥੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਚੱਲਦੀ ਆ, ਤੇ ਚੱਲਦੀ ਸਰਕਾਰ ਚ ਐਸਾ ਕਿਹੜਾ ਜ਼ਰੂਰਤਮੰਦ ਅਫਸਰ ਹੋਊਗਾ ਜਿਹੜਾ ਦੂਜੀ ਵਿਰੋਧੀ ਧਿਰ ਦੇ ਹੱਕ ਦੇ ਵਿੱਚ ਏਡੇ ਵੱਡੇ ਡੇਰੇ ਦੇ ਡੇਰੇਦਾਰ ਨੂੰ ਆਖੂਗਾ ਕਿ ਤੂੰ ਭਾਈ ਆਪਣੀ ਸਾਰੀ ਸਾਧ ਸੰਗਤ ਨੂੰ ਸਾਡੀ ਵਿਰੋਧੀ ਧਿਰ ਦੇ ਹੱਕ ਚ ਭੁਗਤਾ? ਤਾਂ ਮੇਰੇ ਖਿਆਲ ਦੇ ਨਾਲ ਕਾਫੀ ਮਸਲਾ ਜਿਹੜਾ ਉਹ ਦਿਲਚਸਪ ਵੀ ਆ, ਕਾਫੀ ਮਸਲਾ ਉਲਝਣ ਵਾਲਾ ਵੀ ਆ। ਪਹਿਲਾਂ ਤਾਂ ਇਹ ਪਤਾ ਲਾਇਆ ਜਾਣਾ ਚਾਹੀਦਾ ਕਿ ਚਿੱਠੀ ਕਿਸੇ ਨੇ ਸ਼ਰਾਰਤ ਦੇ ਤੌਰ ਤੇ ਲਿਖੀ ਆ ਜਾਂ ਵਾਕਿਆ ਚਿੱਠੀ ਦੇ ਪਿੱਛੇ ਜਿਹੜਾ ਰਾਜ ਸੁਪਿਆ ਉਹ ਸੱਚ ਆ, ਹਕੀਕਤ ਆ। ਦੇਖਦੇ ਆ ਕਿ ਕੀ ਬਣਦਾ, ਇਹਦੇ ਤੇ ਵੀ ਕਾਫੀ ਚਰਚਾ ਚੱਲਣ ਡਈ ਆ।
ਜੀ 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 ਅਗਲੀ ਜਿਹੜੀ ਗੱਲ ਕਰਦੇ, ਕਹਿੰਦੇ ਬਾਲੀ ਨੇ ਕਿਹਾ ਰਾਜਾ ਤੇ ਰੰਕ ਦੀ ਲੜਾਈ ਚੱਲਦੀ ਰਹੇਗੀ। ਦੇਖੋ ਇਹਨਾਂ ਨੂੰ ਬਾਹਰ ਕੱਢ ਦਿੱਤਾ ਗਿਆ 6 ਸਾਲਾਂ ਵਾਸਤੇ, ਗੁਰਿੰਦਰ ਸਿੰਘ ਬਾਲੀ ਨੂੰ। ਗੁਰਿੰਦਰ ਸਿੰਘ ਬਾਲੀ ਇਹਨਾਂ ਦਾ ਚੰਗਾ ਤਗੜਾ ਤਰਜਮਾਨ ਸੀਗਾ। ਆਮ ਤੌਰ ਤੇ ਜਿਹੜੇ ਟੈਲੀਵਿਜ਼ਨ ਡਿਬੇਟ ਚੱਲਦੇ ਆ ਉਹਨਾਂ ਦੇ ਵਿੱਚ ਕਾਂਗਰਸ ਵੱਲੋਂ ਇਹ ਆਉਂਦੇ ਆ, ਅੱਛੇ ਖਾਸੇ ਵਧੀਆ ਬੁਲਾਰੇ ਆ, ਤਾਂ ਇਹਨਾਂ ਨੂੰ ਬਾਹਰ ਕੱਢ ਦਿੱਤਾ ਗਿਆ। ਅਸਲ ਦੇ ਵਿੱਚ ਕਹਾਣੀ ਕੀ ਆ, ਕਹਾਣੀ ਇਹ ਸੀਗੀ ਕਿ ਸ਼੍ਰੀ ਅਨੰਦਪੁਰ ਸਾਹਿਬ ਤੋਂ ਇਹਨੂੰ ਵੀ ਨੀਵ ਸੀਗੀ ਕਿ ਸ਼ਾਇਦ ਟਿਕਟ ਦਾ ਮੇਵਾ ਜਿਹੜਾ ਮੇਰੀ ਝੋਲੀ ਚ ਪੈ ਜੂਗਾ, ਪਰ ਟਿਕਟ ਦੇ ਦਿੱਤੀ ਗਈ ਕੈਪਟਨ ਦੇ ਖਾਸਮ ਖਾਸ ਮਨੀਸ਼ ਤਿਵਾੜੀ ਨੂੰ। ਇਸੇ ਗੱਲ ਤੋਂ ਫਿਰ ਇਹਨੂੰ ਤਵਾੜ ਚੜਿਆ ਕਿ ਭਾਈ ਆਹ ਕੀ ਭਾਣਾ ਵਰਤ ਗਿਆ, ਤਾਂ ਇਹਨੇ ਸਿੱਧੇ ਰੂਪ ਦੇ ਵਿੱਚ ਮੋਰਚਾ ਖੋਲ ਦਿੱਤਾ ਸੀਗਾ। ਮਨੀਸ਼ ਤਿਵਾੜੀ ਨੂੰ ਭਗੌੜਾ ਤੱਕ ਕਹਿ ਦਿੱਤਾ ਸੀਗਾ ਕਿ ਭਗੌੜੇ ਬੰਦੇ ਨੂੰ ਟਿਕਟ ਦੇ ਦਿੱਤੀ ਗਈ ਆ, ਔਰ ਇੱਥੋਂ ਤੱਕ ਆਖ ਦਿੱਤਾ ਸੀਗਾ ਕਿ ਜੇ ਕਿਸੇ ਬੰਦੇ ਨੇ ਅਹੁਦਾ ਲੈਣਾ ਹੋਵੇ ਜਾਂ ਕੋਈ ਹੋਰ ਕੰਮ ਕਰਵਾਉਣਾ ਹੋਵੇ ਤਾਂ ਉਹਨੂੰ ਕਿਹਾ ਜਾਂਦਾ ਕਿ ਪਹਿਲਾਂ ਜਾ ਕੇ ਅਰੂਸਾ ਆਲਮ ਨੂੰ ਮਿਲ, ਤੇ ਕਹਿੰਦਾ ਕਿ ਸਰਕਾਰ ਅਰੂਸਾ ਆਲਮ ਚਲਾ ਰਹੀ ਹੈ ਜਾਂ ਕੈਪਟਨ। ਫਿਰ ਇਹਨੇ ਖੁੱਲੇ ਰੂਪ ਦੇ ਵਿੱਚ ਆਖਿਆ ਸੀਗਾ ਕਿ ਕੈਪਟਨ ਅਮਰਿੰਦਰ ਸਿੰਘ ਫੇਲ ਵਿਅਕਤੀ ਆ। 2002 ਤੋਂ 7 ਤੱਕ ਚੱਲੀ ਸਰਕਾਰ ਵਿੱਚ ਵੀ ਫੇਲ ਸੀਗਾ, 17 ਤੋਂ ਚੱਲੀ 19 ਤੱਕ ਦੀ ਸਰਕਾਰ ਵਿੱਚ ਵੀ ਉਹ ਫੇਲ ਆ, ਤਾਂ ਉਹਨੇ ਟੋਟਲੀ ਕਿਹਾ ਸੀਗਾ ਕਿ ਫੇਲ ਵਿਅਕਤੀ ਆ। ਤਾਂ ਇਹ ਉਦੋਂ ਜਦੋਂ ਇਸ ਤਰ੍ਹਾਂ ਦੀਆਂ ਗੱਲਾਂ ਚੱਲੀਆਂ ਜਾਣ ਅੱਗੇ ਤਾਂ ਫਿਰ ਤੁਹਾਨੂੰ ਪਤਾ ਹੀ ਆ ਕੁਛ ਨਾ ਕੁਛ ਹੁੰਦਾ ਜ਼ਰੂਰ ਆ। ਤਾਂ ਇਹਨਾਂ ਨੂੰ ਪਾਰਟੀ ਚੋਂ 6 ਸਾਲ ਵਾਸਤੇ ਐਕਸਪੈਲ ਕਰ ਦਿੱਤਾ ਗਿਆ। ਲਾਲ ਸਿੰਘ ਜਿਹੜੇ ਇਹਨਾਂ ਦੇ ਇਲੈਕਸ਼ਨ ਮੈਨੇਜਮੈਂਟ ਕਮੇਟੀ ਦੇ ਮੈਂਬਰ ਆ, ਉਹਨਾਂ ਨੇ ਇਹ ਸਾਰਾ ਕੁਛ ਕੀਤਾ ਕਰਾਇਆ। ਸੋ ਸਿੱਧੇ ਤੌਰ ਤੇ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਬੋਲਣ ਦੀ ਜ਼ਰੂਰਤ ਕਰਨ ਤੇ GS ਬਾਲੀ ਦਾ ਪਤਾ ਕੱਢਿਆ ਗਿਆ। ਪਰ ਜੇ ਬੋਲਣ ਦੀ ਗੱਲ ਆਪਾਂ ਕਰੀਏ, ਮੇਰੇ ਖਿਆਲ ਦੇ ਨਾਲ ਰੂਸਾਂ ਦੇ ਖਿਲਾਫ ਬੋਲਣ ਦਾ ਖਮਿਆਜ਼ਾ ਜ਼ਿਆਦਾ ਭੁਗਤਣਾ ਪੈ ਰਿਹਾ, ਕਿਉਂਕਿ ਦੂਸਰੇ ਜਿੱਦਾਂ ਹੁਣ ਤੁਸੀਂ ਸ਼ਮਸ਼ੇਰ ਸਿੰਘ ਦੁੱਲੋ ਦੇਖ ਲਓ ਜਾਂ ਪ੍ਰਤਾਪ ਸਿੰਘ ਬਾਜਵਾ ਦੇਖ ਲਓ ਜਾਂ ਹੋਰ ਮਹਿੰਦਰ ਸਿੰਘ KP ਦੇਖ ਲਓ, ਸੰਤੋਸ਼ ਚੌਧਰੀ ਦੇਖ ਲਓ, ਸੁਰਜੀਤ ਸਿੰਘ ਧਵਾਨ ਦੇਖ ਲਓ, ਇਹ ਸ਼ਰੇਆਮ ਕਾਂਗਰਸ ਜਾਂ ਸਰਕਾਰ ਦੇ ਖਿਲਾਫ਼ ਬੋਲਣ ਡਏ ਆ। ਕਿਸੇ ਤੇ ਕਾਰਵਾਈ ਨੀ ਹੋਈ, ਕਾਰਵਾਈ GS ਬਾਲੀ ਤੇ ਹੋਈ ਆ। ਪਰ ਜਿਵੇਂ ਮੈਂ ਤੁਹਾਨੂੰ ਕਿਹਾ ਕਿ ਖਾਸ ਤੌਰ ਤੇ ਉਹਨੇ ਇੱਕ ਜਿਹੜਾ ਨਾਂ ਲਿਆ ਉੱਥੋਂ ਜ਼ਿਆਦਾ ਲੱਗਦਾ ਕਿ ਵੱਟ ਚੜੇ ਆ। ਤਾਂ ਦੂਸਰੇ ਪਾਸੇ ਗੁਰਿੰਦਰ ਸਿੰਘ ਬਾਲੀ ਕਹਿੰਦਾ ਕਿ ਇਹਨਾਂ ਨੇ ਮੈਨੂੰ ਕੀ ਕੱਢਣਾ, ਮੈਂ ਤਾਂ ਖੁਦ ਹੀ 12 ਤਰੀਕ ਨੂੰ ਪਾਰਟੀ ਛੱਡ ਦਿੱਤੀ ਸੀ। ਨਾਲ ਉਹਨੇ ਚੈਲੰਜ ਕੀਤਾ, ਉਹ ਕਹਿੰਦਾ ਵਾ ਕਿ ਰਾਜੇ ਤੇ ਰੰਕ ਦੀ ਲੜਾਈ ਚੱਲੇਗੀ ਤੇ ਭੱਜ ਲੁੱਜ ਕੇ ਭੱਜਣਾ। ਜੀ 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 ਵੈਸੇ ਹੁਣ ਮਿੰਟੂ ਜੀ, ਜਦੋਂ ਚੋਣ ਜਾਬਤਾ ਹੁਣ ਲੱਗਦਾ ਆ ਤੇ ਇਹਨਾਂ ਦਿਨਾਂ ਦੇ ਵਿੱਚ ਸ਼ਰਾਬ ਦੀ ਨਗਦੀ ਤੇ ਹੋਰ ਕਈ ਤਰੀਕੇ ਦੇ ਨਸ਼ੇ ਦੀ ਬਰਾਮਦੀ ਹੁੰਦੀ, ਕਹਿੰਦੇ ਪਟਿਆਲੇ ਚੋਂ ਵੀ 1 ਕਰੋੜ ਰੁਪਈਆ ਫੜਿਆ ਪੁਲਿਸ ਵਾਲਿਆਂ ਨੇ। ਦੇਖੋ 1 ਕਰੋੜ ਰੁਪਈਆ ਬਹੁਤ ਵੱਡੀ ਰਕਮ ਆ। ਆਮ ਤੌਰ ਤੇ ਸਾਡੇ ਇੱਥੇ ਸਧਾਰਨ ਤੋਂ ਸਧਾਰਨ ਬੰਦੇ ਨੂੰ ਵੀ ਪਤਾ ਲੱਗ ਗਿਆ ਕਿ ਚੋਣ ਜਾਬਤਾ ਲੱਗਿਆ ਪਿਆ, ਤੇ ਇਹ ਜਿਹੜੀ ਰਾਸ਼ੀ ਆ 50,000 ਤੋਂ ਵੱਧ ਲੈ ਜਾਵਾਂਗੇ ਜੇ ਫੜੀ ਗਈ ਤੇ ਵਕਤਾਂ ਨੂੰ ਪੈ ਜਾਂਦਾ ਬੰਦਾ। ਆਪਾਂ ਪਹਿਲੀ ਸੱਟੇ ਦੀ ਕਹਿ ਸਕਦੇ ਕਿ 1 ਕਰੋੜ ਰੁਪਈਆ ਜਿਹੜਾ ਉਹ ਬਹੁਤ ਗਲਤ ਤਰੀਕੇ ਦਾ ਹੋਊਗਾ। ਕਈ ਵਾਰੀ ਇਹ ਹੁੰਦਾ ਕਿ ਜਿਵੇਂ ਰਿਕੁਆਇਰਮੈਂਟ ਕਿਸੇ ਬਿਜ਼ਨਸਮੈਨ ਦੀ ਹੁੰਦੀ ਹੈ ਤਾਂ ਰਿਸਕ ਲਿਆ ਜਾਂਦਾ, ਕੋਈ ਗੱਲ ਨੀ ਲੈ ਕੇ ਉਹਨੇ ਜੇ ਬਣੀ ਤੋਂ ਬਣੀ ਨੀ ਤਾਂ ਆਪ ਗੱਲ ਕਰਨੀ। ਸੋ ਇਸ ਤਰ੍ਹਾਂ ਦੀ ਵੀ ਗੱਲ ਹੋ ਜਾਂਦੀ ਹੈ, ਕਾਰੋਬਾਰ ਜਿਹੜੇ ਚੱਲਦੇ ਆ ਕੈਸ਼ ਜਿਹੜੇ ਚੱਲਦੇ ਆ ਇੱਥੇ, ਤੇ ਉਹ ਕਾਲੇ ਬਕਸੇ ਦਾ ਵੀ ਰੈਂਡ ਆ ਤੁਹਾਨੂੰ ਪਤਾ ਹੀ ਆ। ਕਹਿੰਦੇ ਕਿ ਪ੍ਰਧਾਨ ਮੰਤਰੀ ਦੇ ਹੈਲੀਕਾਪਟਰਾਂ ਚੋਂ ਇੱਕ ਕਾਲਾ ਬਕਸਾ ਇਨੋਵਾ ਚ ਰੱਖ ਕੇ ਲਗਾਏ ਆ, ਉਹਦਾ ਰੌਲਾ ਬੜਾ ਪੈਣ ਡਿਆ। ਕਰਨਾਟਕ ਦੇ ਵਿੱਚ ਉਹਦੀ ਸ਼ਿਕਾਇਤ ਵੀ ਗਈ ਹੈ ਚੋਣ ਕਮਿਸ਼ਨ ਦੇ ਕੋਲ। ਹੁਣ ਕਾਂਗਰਸੀ ਇਹ ਪੁੱਛਦੇ ਪਏ ਕਿ ਭਾਈ ਸਾਨੂੰ ਦੱਸੋ ਜਾਂਚ ਪੜਤਾਲ ਕਰਕੇ ਕਿ ਕੀ ਸੀਗਾ ਕਾਲੇ ਬਕਸੇ ਚ, ਕਾਲੇ ਟਰੰਕ ਦੇ ਵਿੱਚ। ਤਾਂ ਦੂਸਰੇ ਪਾਸੇ ਅਰੁਣਾਚਲ ਦੇ ਮੁੱਖ ਮੰਤਰੀ ਦੇ ਕਾਫਲੇ ਚੋਂ ਕੈਸ਼ ਫੜਿਆ ਗਿਆ। ਸੋ ਮੈਨੂੰ ਨੀ ਪਤਾ ਕਿ ਇਹ ਕੈਸ਼ ਜਾਂ ਕਿਸ ਮੰਤਵ ਲਈ ਖੜਿਆ ਗਿਆ, ਹੋ ਸਕਦਾ ਕਿਸੇ ਇਲੈਕਸ਼ਨ ਦੇ ਮਾਮਲੇ ਦੇ ਵਿੱਚ ਵੀ ਇਹ ਵਰਤਿਆ ਜਾਣਾ ਹੋਵੇ। ਪਰ ਕਈ ਵਾਰੀ ਇਹ ਹੁੰਦਾ ਜਿਵੇਂ ਮੈਂ ਤੁਹਾਨੂੰ ਕਿਹਾ ਕਿ ਆਮ ਜਿੱਦਾਂ ਨੋਰਮਲੀ ਲੈ ਜਾਂਦੇ ਆ ਬਿਜ਼ਨਸਮੈਨ ਜਾਂ ਹੋਰ ਲਹਿੰਦੇ ਨਾਲੇ, ਉਹ ਕਈ ਵਾਰ ਰਿਸਕ ਲੈ ਜਾਂਦੇ ਕਿ ਕੋਈ ਗੱਲ ਨੀ ਆ, ਇੱਥੇ ਕਿਹੜਾ ਕਿਹਨੇ ਪੁੱਛਣਾ। ਕਈ ਵਾਰ ਹੁੰਦਾ ਕਿ ਇੰਨੇ ਥੱਬਾ ਨੋਟਾਂ ਦਾ ਯਾਰ ਵਿੱਚ 2-4 ਨੋਟ ਸੁੱਟ ਜਾਂਦੇ, ਫਿਰ ਹੋਰ ਕੀ ਆ। ਜੀ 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 ਤੇ ਪਰ ਜਦੋਂ ਪ੍ਰੈਸ ਕਾਨਫਰੰਸ ਕਰ ਦਿੰਦੇ ਇੰਨੀਆਂ ਵੋਟਾਂ ਦੇ ਨਾਲ, ਫਿਰ ਪਤਾ ਨਹੀਂ ਕਿਹਨਾਂ ਨੂੰ ਜਿਹੜਾ ਪਰੇ ਪਰੇ ਜਿਹੜਾ ਉਹ ਕਰਨਗੇ। ਇੱਕ ਜਿਹੜੀ ਚਰਚਾ ਇਸ ਟਾਈਮ ਚੱਲ ਰਹੀ ਆ ਮਿੰਟੂ ਜੀ, ਵੀ ਜਿਹੜਾ ਵਾਡਰ ਆ ਰੋਬਰਟ ਵਾਡਰ ਆ, ਉਹ ਕਿਹਾ ਵੀ ਸ਼ਾਇਦ ਪ੍ਰਿਯੰਕਾ ਗਾਂਧੀ ਮੋਦੀ ਨੂੰ ਟੱਕਰ ਦੇ ਸਕਦੀ ਆ। ਹਾਂ ਦੇਖੋ, ਸੰਕੇਤ ਤੇ ਮਿਲੇ ਸੀ ਕਿ ਖੁਦ ਪ੍ਰਿਯੰਕਾ ਗਾਂਧੀ ਨੇ ਵੀ ਸੰਕੇਤ ਦਿੱਤੇ ਆ, ਔਰ ਵਾਡਰਾ ਨੇ ਵੀ ਕਿਹਾ ਕਿ ਬਾਈ ਏਦਾਂ ਦੀ ਟੱਕਰ ਹੋ ਸਕਦੀ ਆ। ਸੋ ਜੇ ਮੰਨ ਲਓ ਜਾਂਦੀ ਆ ਪ੍ਰਿਯੰਕਾ ਗਾਂਧੀ, ਪ੍ਰਿਯੰਕਾ ਗਾਂਧੀ ਉੱਥੇ ਨਰਿੰਦਰ ਮੋਦੀ ਨੂੰ ਬੁਰੀ ਤਰ੍ਹਾਂ ਘੇਰ ਸਕਦੀ ਆ, ਇਹਦੇ ਵਿੱਚ ਕੋਈ ਸ਼ੱਕ ਨੀ, ਕੋਈ ਦੋ ਰਾਏ ਨੀ ਆ। ਤਾਂ ਜਿੱਦਾਂ ਇੱਕ ਘੇਰਨ ਦੀ ਰਣਨੀਤੀ ਹੁੰਦੀ ਆ,
ਉਹਦੇ ਵਿੱਚ ਕਈ ਦਫਾ ਤੁਸੀਂ ਜਿੱਤ ਲਈ ਨਹੀਂ ਖੇਡ ਰਹੇ ਹੁੰਦੇ, ਜਦਕਿ ਤੁਸੀਂ ਅਗਲੇ ਦੀ ਜਿਹੜੀ ਜਿੱਤ ਆ ਉਹਨੂੰ ਹੋਰ ਘੱਟ ਕਰਨ ਵਾਸਤੇ ਖੇਡ ਰਹੇ ਹੋ, ਤੇ ਜਿਹੜੀ ਉਹਦੀ ਪੂਰੀ ਵੱਡੀ ਪੂਰੇ ਦੇਸ਼ ਦੇ ਵਿੱਚ ਜਿੱਤ ਹੋਣੀ ਹੈ, ਉਸ ਜਿੱਤ ਨੂੰ ਜਾਂ ਤਾਂ ਹਾਰ ਚ ਤਬਦੀਲ ਕੀਤਾ ਜਾਵੇ ਜਾਂ ਘੱਟ ਕੀਤਾ ਜਾਵੇ, ਉਹਦਾ ਅਸਰ ਘੱਟ ਕੀਤਾ ਜਾਵੇ। ਤਾਂ ਇਸ ਤਰ੍ਹਾਂ ਦੀ ਗੇਮ ਬਣ ਸਕਦੀ ਆ। ਪ੍ਰਿਅੰਕਾ ਗਾਂਧੀ ਹਾਰੂਗੀ ਤੇ ਕੱਖ ਨੀ, ਕੁਛ ਨੀ ਵਰਤਿਆ ਜਾਣਾ, ਕਹਿ ਦੇਣਗੇ ਕਿ ਬੀਬੀ ਨਵੀਂ ਨਵੀਂ ਐਂਟਰੀ ਮਾਰੀ ਹੈ ਸਿਆਸਤ ਦੇ ਵਿੱਚ, ਵੱਡੇ ਤੋਂ ਵੱਡੇ ਚਿਹਰੇ ਦੇ ਖਿਲਾਫ ਲੜੀ ਹੈ। ਤੇ ਜੇ ਮੰਨ ਲਓ ਉਲਟ ਫਿਰ ਹੋ ਜਾਂਦਾ, ਚਮਤਕਾਰ ਹੋ ਜਾਂਦਾ, ਚਮਤਕਾਰ ਕੋ ਨਮਸਕਾਰ, ਫਿਰ ਮੋਦੀ ਸਾਹਿਬ ਦਾ ਕੈਰੀਅਰ ਦੇਖ ਲਓ ਕਿੱਧਰ ਜਾਊਗਾ। ਤਾਂ ਇਹ ਚੀਜ਼ ਜਿਹੜੀ ਆ ਉਹ ਦੇਖ ਕੇ ਚੱਲਣਾ ਪਊਗਾ। ਪਹਿਲਾਂ ਤੇ ਦੇਖਣਾ ਪਊਗਾ ਕਿ ਪ੍ਰਿਅੰਕਾ ਗਾਂਧੀ ਮੈਦਾਨ ਚ ਉਤਰਦੀ ਹੈ ਕਿ ਨਹੀਂ, ਫਿਰ ਦੂਜਾ ਉੱਥੇ ਟੱਕਰ ਕਿਸ ਤਰ੍ਹਾਂ ਦੀ ਬਣਦੀ ਹੈ, ਤੇ ਤੀਜਾ ਨਤੀਜਾ ਕੀ ਹੁੰਦਾ। ਪ੍ਰਿਅੰਕਾ ਗਾਂਧੀ ਵਾਲਾ ਨਤੀਜਾ ਸ਼ਾਇਦ ਉਹਨਾਂ ਅਸਰ ਨਾ ਪਾਵੇ, ਜੇ ਮੰਨ ਲਓ ਉਲਟ ਫੇਰ ਆਉਂਦਾ ਤਾਂ ਉਹ ਜਿਹੜਾ ਅਸਰ ਪਊਗਾ ਉਹ ਬਹੁਤ ਭਿਆਨਕ ਹੋਊਗਾ ਨਰਿੰਦਰ ਮੋਦੀ ਦੇ ਵਿਅਕਤੀਤਵ। ਜੀ ਜੀ ਜੀ, ਅਤੇ ਬਹੁਤ ਬਹੁਤ ਮਿੰਟੂ ਜੀ ਤੁਹਾਡਾ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ, ਇਹਨਾਂ ਖਬਰਾਂ ਬਾਰੇ ਜਾਣਕਾਰੀ ਦਿੱਤੀਆਂ। ਅਗਲੀ ਵਾਰ ਤੱਕ ਲਈ ਬੜੀ ਮਿਹਰਬਾਨੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜੀ ਅਤੇ ਸਰੋਤੇ, ਇੱਥੇ ਸਾਡਾ ਅੱਜ ਦਾ ਇਹ ਪ੍ਰੋਗਰਾਮ ਸਮਾਪਤ ਹੈ, ਮਿਲਦੇ ਹਾਂ ਅਗਲੀ ਵਾਰ, ਉਦੋਂ ਤੱਕ ਲਈ ਮੇਰੇ ਵੱਲੋਂ ਵੀ ਆਪ ਸਭ ਨੂੰ ਸਤਿ ਸ਼੍ਰੀ ਅਕਾਲ, ਜਿਹਨੇ ਵਾਸਤੇ ਰਹੋ, ਹੱਸਦੇ ਖੇਡਦੇ ਰਹੋ, ਸੁਣਦੇ ਰਹੋ ਪੰਜਾਬੀ ਰੇਡੀਓ USA। ਬਾਈ ਨਵੀਂ ਮਸਟੈਂਗ ਕਢਾਈ ਆ, ਹੁਣ ਤੇਰੀ ਗੱਡੀ ਵਾਂਗੂ ਕਸਟਮ ਰਿਮ ਤੇ ਚੌੜੇ